Hello everyone, welcome to Study Shortcuts. Here study becomes easier. ਤਾਂ ਹੁਣੇ 37 ਤੋਂ 4 ਮਾਸਟਰ ਕੈਡਰ ਦੇ ਰਿਲੇਟਡ ਇੱਕ ਨਵਾਂ ਨੋਟਿਸ ਜਿਹੜਾ ਸਾਈਟ ਤੇ ਜਾਰੀ ਕੀਤਾ ਗਿਆ ਤਾਂ ਦੇਖਦੇ ਹਾਂ ਜਿਸ ਨੋਟਿਸ ਦੇ ਵਿੱਚ ਕੀ ਕੁਝ ਲਿਖਿਆ ਹੋਇਆ। ਦੇਖੋ ਇਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਗਣਿਤ ਅਤੇ ਸਾਇੰਸ ਵਿਸ਼ੇ ਦੇ ਨਾਲ ਨੱਥੀ ਲਿਸਟ ਅਨੁਸਾਰ ਗਣਿਤ ਅਤੇ ਸਾਇੰਸ ਯਾਨੀ ਕਿ ਦੋ ਵਿਸ਼ਿਆਂ ਦੀ ਲਿਸਟ ਜਿਹੜੀ ਰਹਿੰਦੀ ਸੀ, ਪਰ ਉਹ ਹੁਣ ਇਹਨਾਂ ਨੇ ਕਿਹਾ ਕਿ ਗਣਿਤ ਅਤੇ ਸਾਇੰਸ ਵਿਸ਼ੇ ਦੀ ਨਾਲ 29 ਲਿਸਟ ਅਨੁਸਾਰ ਹਾਇਰ ਮੈਰਿਟ ਵਿੱਚ ਆਉਣ ਵਾਲੇ ਉਮੀਦਵਾਰਾਂ ਨੂੰ ਆਪਣੇ ਅਸਲ ਦਸਤਾਵੇਜ਼ਾਂ ਦੀ ਸਕਰੂਟਨੀ ਲਈ ਦਫ਼ਤਰ ਡਾਇਰੈਕਟੋਰੇਟ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਸਰਕਾਰੀ ਮਾਡਲ ਸੀਨੀਅਰ ਸੈਕੰਡਰੀ ਸਕੂਲ ਮਤਲਬ ਇਹ ਪੂਰਾ ਐਡਰੈਸ ਦਿੱਤਾ ਹੋਇਆ ਉੱਥੇ 16/3/2021 ਯਾਨੀ ਕਿ 16 ਮਾਰਚ 2021 ਨੂੰ ਸਵੇਰੇ 9 ਵਜੇ ਸਕਰੂਟਨੀ ਲਈ ਸੱਦਾ ਦਿੱਤਾ ਜਾਂਦਾ ਹੈ। ਤਾਂ ਬਹੁਤ ਵੇਟ ਚੱਲ ਰਹੀ ਸੀ ਕਿ ਮੈਥ ਔਰ ਸਾਇੰਸ ਦੀ ਜਿਹੜੀ ਇੱਕ ਲਿਸਟ ਹੋਰ ਕਦੋਂ ਆਏਗੀ ਸਕਰੂਟਨੀ ਲਈ। ਤਾਂ ਫਾਈਨਲੀ ਉਹ ਲਿਸਟ ਜਿਹੜੀ ਉਹਨਾਂ ਨੇ ਦੇ ਦਿੱਤੀ ਸਕਰੂਟਨੀ ਲਈ 16 ਮਾਰਚ ਨੂੰ 9 ਵਜੇ ਸਵੇਰ ਬੁਲਾਇਆ ਗਿਆ। ਸਕਰੂਟਨੀ ਤੋਂ ਜਾਣ ਤੋਂ ਪਹਿਲਾਂ ਤੁਸੀਂ ਆਪਣੀ ਆਈਡੀ ਤੇ ਲੌਗਇਨ ਕਰਕੇ ਤੁਹਾਨੂੰ ਆਹ ਵਾਲੇ ਜਿਹੜੇ ਸਾਰੇ ਸਰਟੀਫਿਕੇਟਸ ਹੈਗੇ ਆ ਉਹਨਾਂ ਨੂੰ ਸਕੈਨ ਕਰਕੇ ਉਹਨਾਂ ਦੀ PDF ਬਣਾ ਕੇ ਉਹ ਅਪਲੋਡ ਕਰਕੇ ਜਾਣੀ ਹੈ ਤੇ ਨਾਲ ਹੀ ਪੜਤਾਲ ਸਕਰੂਟਨੀ ਪਰਫੋਰਮਾ ਜਿਹੜਾ ਉਹ ਤੁਸੀਂ ਨਾਲ ਲੈ ਕੇ ਜਾਣਾ ਭਰ ਕੇ ਜਾਣਾ ਤੇ ਲਿਸਟ ਜਿਹੜੀ ਆ ਉਹਨਾਂ ਨੇ ਉਹ ਆਫੀਸ਼ੀਅਲ ਵੈਬਸਾਈਟ ਤੇ ਪਾ ਦਿੱਤੀ ਹੈ। ਆਪਾਂ ਤੁਹਾਨੂੰ ਇੱਕ ਵਾਰ ਸ਼ੋਅ ਕਰ ਦਿੰਦੇ ਹਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਲਿਸਟ ਆਫ ਕੈਂਡੀਡੇਟਸ ਕਾਲ ਫॉर ਸਕਰੂਟਨੀ ਤੇ ਲਿਸਟ ਜਿਹੜੀ ਆ ਅਪਲੋਡ ਕਰ ਦਿੱਤੀ ਗਈ ਹੈ। ਤੇ ਸੀਗਾ ਜੀ ਨਵਾਂ ਨੋਟਿਸ ਮੈਥ ਔਰ ਸਾਇੰਸ ਦੀ ਫਾਈਨਲੀ ਇੱਕ ਥਰਡ ਲਿਸਟ ਜਿਹੜੀ ਆ ਹੋਰ ਸਕਰੂਟਨੀ ਲਈ ਆਉਣੀ ਸੀ ਉਹ ਆ ਚੁੱਕੀ ਹੈ ਤੇ 16 ਮਾਰਚ ਨੂੰ ਉਹਨਾਂ ਨੂੰ ਸਕਰੂਟਨੀ ਲਈ ਬੁਲਾਇਆ ਗਿਆ ਸਵੇਰੇ 9 ਵਜੇ। ਤੇ ਨਾਲ ਹੀ ਆਪਣਾ ਪੜਤਾਲ ਫਾਰਮਾ ਜ਼ਰੂਰ ਭਰ ਕੇ ਲੈ ਕੇ ਜਾਇਓ ਤੇ ਜਿਹੜੇ ਆਪਣੀ ਲੌਗਇਨ ਆਈਡੀ ਤੇ ਸਾਰੀ ਜਿਹੜੀ PDF ਅਪਲੋਡ ਕਰਕੇ ਜਾਣੀ ਹੈ ਸਰਟੀਫਿਕੇਟ ਜੀ ਉਹ ਵੀ ਜ਼ਰੂਰ ਕਰਕੇ ਜਾਇਓ। ਤੇ ਇਹ ਸੀਗੀ ਜੀ ਇਨਫੋਰਮੇਸ਼ਨ, ਆਈ ਹੋਪ ਤੁਹਾਡੇ ਲਈ ਯੂਜ਼ਫੁਲ ਰਹੀ ਹੋਏਗੀ। ਪਲੀਜ਼ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਥੈਂਕ ਯੂ।